हाँ जी, ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਬਣਾਉਣ ਜਾ ਰਹੇ ਹਾਂ ਪਾਲਕ ਦੇ ਪਕੌੜੇ। ਪਾਲਕ ਮੇਥੀ ਬਥੂ ਪਿਆਜ਼ ਨਾ ਦੋਵਾਂ ਚੀਜ਼ਾਂ ਨੂੰ ਚਮਚਾ ਇਹਦੇ ਚ ਲੂਣ 2 ਚਮਚੇ ਵੱਡੇ ਵੇਸਣ ਦੇ ਪਾਤੇ ਕਰਕੇ ਵੇਲ ਲਾਂਗੇ ਤੇ ਜ਼ਰੂਰਤ ਪਊਗੀ ਪਾ ਲਾਂਗੇ ਪਾਣੀ ਵਿੱਚ ਵੇਸਣ ਵੀ ਪਾਣੀ ਪਾਉਣ ਦੀ ਲੋੜ ਹੀ ਨਹੀਂ ਪਈ ਨਾ ਗਿੱਲੀ ਹੀ ਨਾ ਪਾਲਕ ਥੋੜੀ ਜਿਹੀ ਵੇਸਣ ਦੀ ਲੋੜ ਪੈਣੀ ਹੋਰ अरारोट पा लो थोड़ा जा। अरारोट तो बहुत ही चंगे बनते पानी की जरूरत ही नहीं पई पानी का बगैर ही हो गया इधर चटनी भी बन के हो चुकी तैयार। इधर पेस्ट किया समान मम्मी ने सारा इमली पई हुई है। ਇਹਦੇ ਵਿੱਚ 2 ਪਿਆਜ਼ ਪਾਏ ਆ ਥੋੜਾ ਜਿਹਾ ਲਸਣ ਪਾਇਆ ਥੋੜਾ ਜਿਹਾ ਅਦਰਕ ਪਾਇਆ ਹਰੀਆਂ ਮਿਰਚਾਂ ਪਾਈਆਂ ਬਸ ਪਾ ਕੇ ਤੇ ਗ੍ਰਾਈਂਡ ਕਰ ਲਿਆ ਇਹਨਾਂ ਨੂੰ ਪਾਵਾਂਗੇ ਇੱਧਰ ਆਪਾਂ ਥੋੜਾ ਜਿਹਾ ਲੂਣ ਜ਼ਰੂਰਤ ਪੈਣ ਨਾਲ ਫਿਰ ਪਾ ਲਾਂਗੇ ਇਮਲੀ ਆਪਾਂ ਭੇ ਕੇ ਰੱਖ ਲਈ ਪਹਿਲਾਂ ਹੀ चटनी अपनी हो गई तैयार
ਮੇਰੇ ਪਕੌੜੇ ਵੀ ਬਣ ਗਏ। ਜੇ ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਨਵੀਂ ਰੈਸਿਪੀ ਦੇ ਵਿੱਚ। ਧੰਨਵਾਦ ਸਾਰਿਆਂ ਦਾ।